ਸਬਸਕ੍ਰਾਈਬ ਕਰੋ ਚੈਨਲ ਨੂੰ ਅਤੇ ਹਰ ਅਪਡੇਟ ਪਹਿਲਾਂ ਪ੍ਰਾਪਤ ਕਰੋ ਜੀ। ਗੁਜਰਾਤ ਵਿੱਚ ਆਏ ਹਾਂ ਅਤੇ ਸਾਊਥ ਇੰਡੀਅਨ ਖਾਣਾ ਖਾਣ ਲੱਗੇ। ਖਾਣ ਦਾ ਸੰਕਲਪ ਕੀਤਾ ਸੀ ਅੱਜ। ਪਰਮਜੀਤ ਸਿੰਘ ਨਾਲ ਮਿਲਾਈ। ਹਾਂਜੀ, ਇਹ ਸਰਦਾਰ ਪਰਮਜੀਤ ਸਿੰਘ, ਪਿਛਲੀ ਵਾਰ ਵੀ ਮਿਲਾਏ ਸੀ ਤੁਹਾਨੂੰ। ਬਹੁਤ ਹੀ ਵਧੀਆ ਗੁਰਮੁਖ ਸਾਡਾ ਵੀਰ ਹੈ, ਅਤੇ ਸਤਿਗੁਰੂ ਦੀ ਬੜੀ ਕਿਰਪਾ ਹੈਗੀ ਹੈ। ਬਹੁਤ ਅੱਛਾ ਸਾਰਾ ਗੁਰਦੁਆਰੇ ਦਾ ਸਿਸਟਮ ਸਾਂਭਿਆ ਹੋਇਆ ਇਹਨਾਂ ਨੇ। ਇਹਨਾਂ ਦੇ ਨਾਲ ਆਇਆ ਜੀ ਸਾਊਥ ਇੰਡੀਅਨ ਖਾਣਾ ਖਾਣ। ਸਾਊਥ ਇੰਡੀਅਨ ਨੂੰ ਹਾਂਜੀ ਕਰਦਾ ਵੀ ਚਾਹੀਦਾ ਵਾ। ਹਾਂਜੀ, ਬਹੁਤ ਅੱਛੀ ਚੀਜ਼ ਹੈ। ਲਾਈਟ ਜ਼ੀਰੋ ਬਣਦਾ। ਅੱਲਾ ਦਿਨ ਦਾ ਚਿਰਾਗ ਕਿੱਥੇ ਲੈ ਗਏ? ਇਹ ਤਾਂ ਖੁੱਲਾ ਪਿਆ ਹੈ। ਜੀਨੀ ਤਾਂ ਨਿਕਲ ਗਿਆ ਉਹਨਾਂ ਦਾ, ਖੁੱਲਾ ਹੀ ਪਿਆ। ਇਹ ਤਾਂ ਜੀਨੀ ਨਿਕਲ ਗਿਆ ਕਹਿੰਦਾ। ਦੇਖ ਭਾਈ ਕਬ ਕਬ
ਤਬਲਾ ਲਾਵਾ ਨਾ ਆ ਤੇ ਕਮਾਲ ਦੀ ਚੀਜ਼ ਹੈ ਹੁਣ ਵਾਲੇ ਟਾਈਮ 'ਚ ਤਬਲੇ ਦੀ ਲੋੜ ਨਹੀਂ ਪੈ ਕਰਨੀ ਇਹ ਧਾਰਮਿਕ ਵੀਜਾ ਤਬਲਾ ਇਹ ਕੋਰੋ ਕੱਢ ਲੈਣਾ ਆਪੋ ਚਾਰ ਨੰਬਰ ਇਹ ਆਉਣ ਵਾਲੇ ਟਾਈਮ ਦੇ ਵਿੱਚ ਜੀ ਸਾਜੀ ਆਟੋਮੈਟਿਕ ਹੋਇਆ ਕਰਨਗੇ ਅਸੀਂ ਇੱਥੇ ਆਏ ਹਾਂ ਜੀ ਅਮਨਜੋਤ ਸਿੰਘ ਦਾ ਤਬਲਾ ਪਾਟ ਗਿਆ ਇਹ ਦੇਖੋ ਜੀ ਮੂੰਹ ਅੱਡਿਆ ਗਿਆ ਇਹਦਾ ਸੋ ਇੱਥੇ ਆਏ ਸੀਗੇ ਆਪਣੀ ਸ਼ੋਪ ਦਾ ਨਾਮ ਕਿਆ ਹੈ ਗੋਗੀ ਲਾਲ ਮਗਨ ਲਾਲ ਐਂਡ ਸੰਸ ਗੋਗੀ ਲਾਲ ਐਂਡ ਮਗਨ ਲਾਲ ਐਂਡ ਸੰਸ ਇਹਨਾਂ ਦੇ ਆਏ ਹਾਂ ਜੀ ਅਹਿਮਦਾਬਾਦ ਮੇਂ तबला लेने के लिए तो ये जो नई चीज़ हमने देखी बहुत अच्छी लगी हमें ऑटोमेटिक सारा कुछ ही बीच में ये सारा कुछ बज रहा है तलियाँ छैले छैने सारा कुछ बची है सॉरी मैं हिंदी बोल रहा हूँ हाँ देखो इतने किन्ने पाए हुए ने हाँ जी कुछ समझ में आया अजे तक तो जी कोई चौथे काले का मिल रहा है कोई दूजे काले का मिल रहा है हमें तो वो चाहिए जो पाटा है ਸੋ ਜੀ ਅਸੀਂ ਜਾ ਰਹੇ ਹਾਂ ਜੀ ਵਾਪਸੀ ਅਹਿਮਦਾਬਾਦ ਅਤੇ ਬਹੁਤ ਸੰਗਤਾਂ ਨੇ ਪਿਆਰ ਦਿੱਤਾ ਸਾਰਿਆਂ ਦਾ ਬੜਾ ਬੜਾ ਧੰਨਵਾਦ ਹੈ ਜੀ ਅਤੇ ਹੁਣ ਫਲਾਈਟ ਦੇ ਵਿੱਚ ਬੈਠ ਚੁੱਕੇ ਹੋਏ ਹਾਂ ਅਸੀਂ ਅਤੇ ਬਾਹਰ ਦਾ ਵਿਊ ਦੇਖ ਲਓ Captain Vikas Bishnoi is in command today, assisted by First Officer Apoorv Yadav. I am Anjirin Flight Supervisor, together with the cabin today, Anjali, Pankaj. We are here for your safety and service. The flying time today from takeoff to touchdown is expected to be an hour. Ladies and gentlemen, we'll be now commencing our safety demonstration. We'd like to request you to please pause your personal electronic device for a few minutes so that we can have a full attention. Thank you. ਅਸੀਂ ਵਾਪਸ ਜਾ ਰਹੇ ਹਾਂ ਜੀ ਅਹਿਮਦਾਬਾਦ ਤੋਂ ਅਤੇ ਹੁਣ ਫਲਾਈਟ 'ਚ ਬੈਗ ਹੋਏ ਹਾਂ ਅਤੇ ਸਿੱਧਾ ਅੰਮ੍ਰਿਤਸਰ ਦੀ ਫਲਾਈਟ ਹੈ ਵਿੱਚ ਦਿੱਲੀ ਰੁਕੇਗੀ ਥੋੜ੍ਹੀ ਦੇਰ ਪਰ ਫਲਾਈਟ ਇਹੀ ਰਹੇਗੀ ਅਤੇ ਆਲਮੋਸਟ ਪੌਣੇ ਚਾਰ ਘੰਟੇ ਦੀ ਇਹ ਫਲਾਈਟ ਹੋਏਗੀ ਜਿਹਦੇ 'ਚ ਅਸੀਂ ਬਹਿ ਕੇ ਜਾਵਾਂਗੇ ਸੋ ਇਹ ਵੀ ਟਾਇਰਿੰਗ ਹੀ ਹੈ ਅਤੇ ਬਹੁਤ ਆਨੰਦ ਆਇਆ ਉੱਥੇ ਅਹਿਮਦਾਬਾਦ ਵਿਖੇ ਸੰਗਤ ਨੇ ਬਹੁਤ ਪਿਆਰ ਦਿੱਤਾ ਅਤੇ ਹੁਣ ਅਸੀਂ ਜਾ ਰਹੇ ਹਾਂ ਵਾਪਸ ਅਤੇ ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ ਕਿਉਂਕਿ ਸਾਰਾ ਟਰੈਵਲ ਤੁਸੀਂ ਵੇਖ ਹੀ ਲਿਆ ਸਾਡਾ ਅਸੀਂ ਕਿੱਥੇ ਕਿੱਥੇ ਗਏ ਕਿੱਥੇ ਕਿਤੇ ਕੀਰਤਨ ਕੀਤਾ ਕਿਤੇ ਕਿਤੇ ਖਾਧਾ ਪੀਤਾ ਇਹ ਸਾਰਾ ਤੁਹਾਨੂੰ ਟਰੈਵਲਿੰਗ ਅਸੀਂ ਦਿਖਾ ਚੁੱਕੇ ਹੋਏ ਹਾਂ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਸਾਰਿਆਂ ਦਾ ਅਤੇ ਵੀਡੀਓ ਪਸੰਦ ਆਈ ਹੈ ਤਾਂ ਇਹਨੂੰ ਲਾਈਕ ਕਰੋ ਸ਼ੇਅਰ ਕਰੋ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ